जो अपने बारह
ठीक है मैं पुछदी हाँ कि जी रजिस्टर थोड़ा डेटा के मुताबिक मैं दिखाओ कि डेट वाइज नोट किया जब तुम जो आने मर्जी के इकट्ठा चाड़ो ਸਾਨੂੰ ਐਸ ਜੀ ਦਫ਼ਤਰ ਤੋਂ ਮੇਲ ਆਉਂਦੀ ਹੈ ਉਹ ਇਕੱਠੀ ਆਉਂਦੀ ਹੈ 12 ਵਾਲਾ ਹੋਵੇ 13 ਵਾਲਾ ਵੀ 14 ਵਾਲੇ ਜਦੋਂ ਆਈ ਉਹ ਸਾਨੂੰ ਇਕੱਠੇ ਪੇਪਰ ਆਉਂਦੇ ਜਿੱਦਾਂ ਅੱਜ ਸਾਨੂੰ ਆਏ ਸਾਨੂੰ ਆਹ 12 13 ਦੇ ਇੱਥੇ 5 ਵਾਲਾ ਵੀ ਆਇਆ ਇਹ ਅੱਜ ਸਾਨੂੰ ਮਨਜ਼ੂਰ ਹੋਇਆ ਅੱਜ ਅਸੀਂ ਕੱਢ ਲਿਆ ਓਕੇ ਅੱਜ ਹੀ ਚੜਾ ਦਿੱਤਾ ਠੀਕ ਹੈ ਕਦੋਂ ਤੁਹਾਨੂੰ ਕਦੋਂ ਮਿਲਿਆ ਇਹ ਮੈਨੂੰ ਅੱਜ ਮਿਲਿਆ ਅੱਜ ਵੀ ਤੁਸੀਂ 2:30 ਵਜੇ ਗਏ ਨਹੀਂ ਸਰ ਮੈਂ ਕਿੰਨੇ ਵਜੇ ਮਿਲਿਆ ਮੈਂ ਜਿਹੜਾ ਕਰਕੇ ਕਿੰਨੇ ਵਜੇ ਤੁਹਾਨੂੰ ਮਿਲਿਆ दो टोटल ਹੇ ਤੁਸੀਂ ਇਹ ਤੁਹਾਡੀ ਸਿਗਨ ਹੋ ਗਈ ਸਾਡੀ ਹੋ ਗਈ ਉਹਦੀ ਵੀ ਆਪਣੀ ਇੱਕ ਸਿਗਨ ਹੈ ਜੋ ਕਿੰਨੇ ਕਲੀਅਰ ਹੋ ਗਿਆ ਕਿੰਨੇ ਬਚ ਗਿਆ ਕੋਈ ਵੀ ਸਟੇਪ ਨਹੀਂ ਸੀ ਆਨਲਾਈਨ ਸਿਸਟਮ ਜੋ ਪੈਰ ਦੇ ਵਿੱਚ ਹੁੰਦਾ ਸਾਰਾ ਕੁਝ ਸਟੈਪ ਚੀਨ ਹੋ ਰਿਹਾ ਆਨਲਾਈਨ ਚੱਲ ਰਿਹਾ ਹਾਂਜੀ ਇਹ ਫਿਰ ਤੁਸੀਂ ਦਸਤੀ ਭੇਜਿਆ ਜਿਹੜਾ ਸਾਡੇ ਇਹ ਵੀ ਆਨਲਾਈਨ ਮੇਰੀ ਚੱਲ ਜਾਂਦੀ ਨਹੀਂ ਬਾਕੀ ਤੁਹਾਡੇ ਕੋਲ ਹਾਰਡ ਕਾਪੀ ਤਾਂ ਹਾਂ ਹਾਂ ਸਰ ਹਾਰਡ ਕਾਪੀ ਜੂਨ ਕਰਾ ਕੇ ਮੈਂ ਤੁਹਾਨੂੰ ਭੇਜ ਦਿੰਦੇ ਆ ਓਕੇ ਤੁਹਾਡੇ ਇੱਕ ਦੋ ਦਿਨਾਂ ਤੱਕ ਕਰ ਲੈਣੇ ਕਰਕੇ ਵੈਰੀਫਿਕੇਸ਼ਨ ਉਹਨਾਂ ਦਾ ਕਰ ਲਓ ਜੀ ਫਿਰ ਇਥੋਂ ਕੱਟ ਕੇ ਸਿਸਟਮ ਦੇ ਅਸਰ ਤੁਹਾਡੀ ਡਿਪੈਂਡੈਂਸੀ ਠਾਣੇ ਚ ਪਈ ਹੈ उनका अपना रजिस्टर लग गया
चलो ठीक ये आज के दिन रोटी किन्ने ने ये सारा घर बताओ मैं आया था कागज वापस नहीं देते बड़े जनून तरीके काम करते मुंडे पिंड वधिया तरीके फोन करते सारा कुछ करते हैं तुसी भी जो थोड़े को पीसीसी आ गई है वापस तो एटलीस्ट जो तुम मैसेज कर दो जो एक फोन करने का बना लो हूँ आपे आई हैं बच्चिया तुम तो फोन नहीं किया उन्होंने जब तक आ ही गया कागज देखो चेक करो इन्होंने कागज पे आ गया है साइन विद पे है सारे साइन होने सर्टिफिकेट सब रेडी है कितने साइन होने डीएसपी साहब के साइन मैं तो वहां दिखा दूंगा ना ओके कलम दे आए सर मेरे को सर मैडम चेक कर ली पासवर्ड ਨਾਲੋਂ ਨਾਲ ਹੀ ਸਾਰਾ ਹੀ ਕਰੀ ਜਾਂਦੇ ਰਹੇ ਅੱਜ ਦੀ ਰਾਤ ਚਲੇਗੀ ਤੁਹਾਨੂੰ ਹਾਂਜੀ ਚਲੇਗੀ ਚਲੇਗੀ ਕੱਲ ਦੀ ਕੋਈ ਪੈਂਡੈਂਸੀ ਪਰਸੋਂ ਦੀ ਕੋਈ ਪੈਂਡੈਂਸੀ ਉਹ ਸਾਰਾ ਹੈਗੀ ਆ ਕੁਝ ਪੇਪਰ ਲੇਟ ਹੈ ਡੀ ਐਡਵਾਈਸ ਕਰ ਦਿੰਦੇ ਆ ਸਰ ਨਹੀਂ ਡੀ ਐਡਵਾਈਸ ਤੇ ਕਰੀ ਡੇਟ ਤੋਂ ਥੋੜਾ ਕੋਈ ਪੈਂਡੈਂਸੀ ਵੀ ਚੱਕ ਲਓ ਨਾਲ ਰਜਿਸਟਰ ਲੈ ਕੇ ਠੀਕ ਹੈ ਸਰ ਜਿਨ੍ਹਾਂ ਨੇ ਜਲਦੀ ਕਹਿਤਾ ਤੇ ਜਲਦੀ ਆ ਬਾਅਦ ਵਿੱਚ ਮੈਂ ਜਲਦੀ ਬਾਅਦ ਵਿੱਚ ਤੁਹਾਨੂੰ ਕਰ ਦੱਸ ਕਿ ਕਿਸੇ ਦਾ ਸਾਈਨ ਨਹੀਂ ਹੋਇਆ ਸਰ ਕੈਲਕੂਲੇਟਰ ਤੇ ਮੈਨੂੰ ਨਾ ਸਟੋਰੀਆਂ ਸਾਰੀਆਂ ਪਤਾ ਥੋੜੀਆਂ ਇਸ ਕਰਕੇ ਦੇਖੇ ਨਾ ਕੋਸ਼ਿਸ਼ ਕਰੋ ਮੈਨੂੰ ਪਤਾ ਵੀ ਜਲਦੀ ਹੋਇਆ ਤਾਂ ਕਿਵੇਂ ਹੋਇਆ ਠੀਕ ਹੈ ਜੇ ਤੁਸੀਂ ਵਾਵਾ ਫੱਟ ਲਾਉਣ
नौकरी करते हो चंगी तरह सैलरी लेते हो तो तुम जो वैसे जल्दी कम करके लोगों दिन सीसा ले लो फिर की फर्क पड़ना ये कमाने किसे दे ये पैसे ऊपर ले रहे तुम लगने ये थोड़े नैने ने डाल देने हैं सर ये तो कोशिश मेरी का सर ऐसे लगातार ही तकरीबन मैं नौकरी से मैं जरूर तेरी फोन मार लगाया सी हाँ नहीं है पर मैंने सोच रहा था ना पहले आके भी कुछ ठीक नहीं था बहुत दिन तो मैंने कुछ कहना चाहती बहुत दिन कुछ कहना चाहती किसे मुंडे दी पिछले जदों तो सिस्टम चलिया कदी शिकायत नहीं जे कोई देने दी भी कोशिश करे पैसे वाले तो लेंदे नहीं है ਮੈਂ ਤਾਂ ਆਪਣੇ ਵੱਲੋਂ ਇਮਾਨਦਾਰੀ ਦੇ ਨਾਲ ਜੀ ਇੱਥੇ ਗੱਲਾਂ ਚਾਹੁੰਦੇ ਠੀਕ ਹੈ ਥੋੜਾ ਤੇ ਹੋਰ ਸਾਹ ਹੋਣਾ ਨਾ ਮੰਦਰ ਦਾ ਹੋ ਗਈ ਤੁਹੇ ਤੁਹੇ ਹਾਂਜੀ ਸਰ ਇਹ ਸਾਈਨ ਕਿਹਦੇ ਹੋਣੇ ਨਾਲ ਤੇ ਸਰ ਇਹ ਚਲਾ ਇਸ ਚ ਸਰ ਦੇ ਮੁੰਸ਼ੀ ਪਹਿਲਾਂ ਮੁੰਸ਼ੀ ਦੇ ਹੋਣੀ ਫਿਰ ਇਹ ਅੱਜ ਦੇ ਆ ਕੋਈ ਇਹ ਕੀ ਡਾਕੂਮੈਂਟ ਹੈ ਸਰ ਮੈਂ ਕੱਟ ਲਿਆ ਜੀ ਕੱਟ ਲਿਆ ਜੀ ਓਕੇ ਠੀਕ ਹੈ ਪ੍ਰਣਾਲੀ ਕੋਈ ਵੀ ਤੁਹਾਡੇ ਕੋ ਵੈਸੇ ਕੋਈ ਇਹਨਾਂ ਤੋਂ ਇਲਾਵਾ ਕੋਈ ਪ੍ਰਣਾਲੀ ਤੁਸੀਂ ਡੇਲੀ ਦੀ ਡੇਲੀ ਜਿੰਨਾ ਤੁਹਾਡੇ ਕੋਲ ਆਉਂਦਾ ਮਨ ਨੂੰ ਥੋੜਾ ਆਉਂਦਾ ਡੇਲੀ ਦੀ ਕੱਢ ਦੇ ਸਰ ਡੇਲੀ ਦੀ ਡੇਲੀ ਕਰੀਦਾ ਜੀ ਜਦੋਂ ਆ ਗਿਆ ਸਾਡੇ ਕੋਲ ਸਰ ਸਰ ਜਦੋਂ ਪੀਸੀ ਸੀ ਘੱਟੋ ਘੱਟ ਡੇਲੀ 40-50 ਹੁੰਦੀ ਹੈ ਘੱਟ ਤੋਂ ਘੱਟ ਕਰੈਕਟਰ 12 ਤੋਂ 15 ਕਰੈਕਟਰ ਆ ਜਾਂਦੇ ਪਾਸਪੋਰਟ ਜਿਹੜਾ ਘੱਟੋ ਘੱਟ 70-80 ਲਾਖ ਰੁਪਏ ਡੇਲੀ ਤੇ ਆਉਂਦੇ ਉਹ ਫਿਰ ਇਹਨੂੰ ਜਿੰਨੇ ਕਿ ਵੱਧ ਤੋਂ ਵੱਧ ਸਿਰਫ 4 ਕਿੰਨੇ ਦਿਨ ਤੱਕ ਤੁਹਾਡਾ ਮਤਲਬ ਸਲਿੱਪ ਜ਼ਰੂਰੀ ਵਾਲਾ ਕੰਮ ਹੋਵੇ ਅਤੇ ਜ਼ਰੂਰੀ ਕੰਮ ਜਿਹੜਾ ਨਾ ਉਹ ਸਾਡੀ ਡਿਊਟੀ ਆ ਮੇਰੀ ਵੀ ਡਿਊਟੀ ਆ ਇਹਨਾਂ ਦੀ ਵੀ ਡਿਊਟੀ ਆ ਤੁਹਾਨੂੰ ਜ਼ਰੂਰੀ ਕੰਮ ਵਾਸਤੇ ਸਪੈਸ਼ਲ ਫੀਸ ਦੇਣ ਦੀ ਜ਼ਰੂਰਤ ਨਹੀਂ ਹੈ ਪਾਸਪੋਰਟ ਦਫ਼ਤਰ ਤਾਂ ਵੱਖਰੀ ਸ਼ੈਲ ਲੱਥਦੀ ਆ ਉੱਥੇ 100 ਚੱਕਰ ਪਾ ਕੇ ਮੁੜ ਕੇ ਪੈਸੇ ਦੇ ਕੰਮ ਹੋ ਜਾਂਦੇ ਇੱਥੇ ਵੀ ਇੱਦਾਂ ਹੀ ਆ 100 ਚੱਕਰ ਪਾ ਕੇ ਪੈਸੇ ਦੇ ਕੰਮ ਹੋ ਤੁਸੀਂ ਕਰੋ ਜਿਵੇਂ ਤੁਸੀਂ ਕਰਦੇ ਹੋ
अपने तरीके बदलो, कोई नुकसान हो जाएगा फिर बैठे रहोगे, फिर मेरे बगल नहीं है।